ਮੋਗਾ ਦੇ ਹਲਕਾ ਬਾਗਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਅਲ ਵਾਲਾ ਚ ਚੱਲ ਰਹੇ ਨਸ਼ਾ ਛੁਡਾਓ ਕੇਂਦਰ ਤੇ ਬਾਗਾ ਪੁਰਾਣਾ ਦੀ SDM ਅਤੇ ਤਹਿਸੀਲਦਾਰ ਬਾਗਾ ਪੁਰਾਣਾ ਪੁਲਿਸ ਵੱਲੋਂ ਸ਼ਿਕਾਇਤ ਦੇ ਆਧਾਰ ਤੇ ਸ਼ਨੀਵਾਰ ਨੂੰ ਛਾਪੇਮਾਰੀ ਕੀਤੀ ਗਈ, ਜਿੱਥੇ ਪ੍ਰਸ਼ਾਸਨ ਨੂੰ 20 ਨੌਜਵਾਨਾਂ ਦੇ ਰੱਖਣ ਦੀ ਜਗ੍ਹਾ ਤੋਂ 50 ਤੋਂ ਵੱਧ ਨੌਜਵਾਨ ਮਿਲੇ। ਮੌਕੇ ਤੋਂ ਜਾਣਕਾਰੀ ਹਾਸਲ ਕਰਕੇ ਕੁਝ ਨੌਜਵਾਨਾਂ ਨੂੰ ਉਹਨਾਂ ਦੇ ਮਾਂ ਪਿਓ ਨਾਲ ਭੇਜ ਦਿੱਤਾ ਗਿਆ ਅਤੇ ਕੁਝ ਨੂੰ ਰੈੱਡ ਕਰਾਸ ਵੱਲੋਂ ਚਲਾਏ ਜਾ ਰਹੇ ਨਸ਼ਾ ਛੁਡਾਓ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ, ਜਦਕਿ 15 ਨੌਜਵਾਨਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਚੈਕਿੰਗ ਕੀਤੀ ਉੱਥੇ ਜਾ ਕੇ ਤਾਂ ਅਸੀਂ ਪਾਇਆ ਕਿ ਉੱਥੇ ਕਾਫੀ ਅਰਾਊਂਡ 50 ਪਲੱਸ ਜਿਹੜੇ ਪੇਸ਼ੈਂਟ ਸੀ ਉੱਥੇ ਐਡਮਿਟ ਸੀ, ਅਤੇ ਜਦੋਂ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕੀਤੀ ਗਈ, ਉਹਨਾਂ ਨੂੰ ਪੁੱਛਿਆ ਗਿਆ ਤਾਂ ਉੱਥੇ ਰਹਿਣਾ ਨਹੀਂ ਚਾਹੁੰਦੇ ਸੀ। ਉਹ ਕਹਿ ਰਹੇ ਸੀ ਕਿ ਸਾਡੇ ਨਾਲ ਕੁੱਟਮਾਰ ਹੋ ਰਹੀ ਆ ਅਤੇ ਕੁਝ ਪੇਸ਼ੈਂਟਸ ਦੇ ਇੰਜਰੀ ਮਾਰਕਸ ਵਗੈਰਾ ਵੀ ਦੇਖੇ ਗਏ, ਤਾਂ ਉਸ ਟਾਈਮ ਫਿਰ ਉਹਨਾਂ ਦੇ ਪੇਰੈਂਟਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ, ਅਤੇ ਜਿਹੜੇ ਪੇਰੈਂਟ ਉਹਨਾਂ ਦੇ ਫੈਮਿਲੀ ਮੈਂਬਰਸ ਉਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਵਿਦ ਕੰਸੈਂਟ ਲੈ ਗਏ, ਅਤੇ ਜਿਹੜੇ ਬਾਕੀ ਸੀ ਉਹਨਾਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਉਹ ਕਹਿ ਰਹੇ ਸੀ ਕਿ ਅਸੀਂ ਥ੍ਰੈਟਨ ਫੀਲ ਹੋ ਰਹੇ ਹਾਂ, ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ, ਤਾਂ ਉਹਨਾਂ ਨੂੰ ਅਸੀਂ ਆਪਣੀ ਗਵਰਨਮੈਂਟ ਸਟੈਬਲਿਸ਼ਮੈਂਟ 'ਚ ਸ਼ਿਫਟ ਕਰਾ ਦਿੱਤਾ। ਨਸ਼ਾ ਛੁਡਾਓ ਕੇਂਦਰ ਵਿੱਚ ਆਪਣਾ ਇਲਾਜ ਕਰਵਾਉਣ ਵਾਲੇ ਨੌਜਵਾਨਾਂ ਨੇ ਨਸ਼ਾ ਛੁਡਾਓ ਕੇਂਦਰ ਦਾ ਸੱਚ ਸਾਹਮਣੇ ਰੱਖਿਆ ਅਤੇ ਨੌਜਵਾਨਾਂ ਮੁਤਾਬਕ ਉਹਨਾਂ ਦੇ ਨਾਲ ਬਹੁਤ ਮਾੜਾ ਵਰਤਾਓ ਇਸ ਕੇਂਦਰ ਵਿੱਚ ਕੀਤਾ ਜਾਂਦਾ ਸੀ। ਚਿੱਟੇ ਦਾ ਨਸ਼ਾ ਕਰਦਾ ਸੀ ਅਤੇ ਮੈਨੂੰ ਇੱਕ ਮਹੀਨਾ ਅਤੇ 5-6 ਦਿਨ ਹੋ ਗਏ ਜੀ ਇੱਥੇ ਦਾਖਲ ਹੋਏ ਨੇ, ਅਤੇ ਉੱਥੋਂ ਦਾ ਇਹ ਵਿਆਹ ਮਤਲਬ ਸਿਸਟਮ ਇੱਦਾਂ ਦਾ ਸੀ ਕਿ ਕੁੜਦੇ ਮਾਰਦੇ ਬਹੁਤ ਜ਼ਿਆਦਾ ਹੈਗੇ, ਨਿੱਕੀ ਜਿਹੀ ਗਲਤੀ ਦੇ ਕੁੜਦੇ ਹੈਗੇ ਬੇਸ ਬੈਟ ਬੋਲ ਲੈ ਕੇ ਜਾਂ ਪੈਪ ਲੈ ਕੇ ਅਤੇ ਕੁੜਦੇ ਮਾਰਦੇ ਬਹੁਤ ਜ਼ਿਆਦਾ ਹੈਗੇ ਨਿੱਕੀ ਨਿੱਕੀ ਗਲਤੀ ਦੇ। ਕੌਣ ਮਾਲਕ ਕੌਣ ਆਉਂਦਾ? ਉੱਥੋਂ ਦਾ ਮਾਲਕ ਜੀ ਸੁਖਵੰਤ ਸਿੰਘ ਬਰਾੜ ਜੀ ਪਿੰਡ ਆਲਮ ਵਾਲਾ, ਅਤੇ ਸੈਂਟਰ ਦਾ ਨਾਮ ਹੈਗਾ ਨਿਊ ਵੇ ਡਰੱਗ ਕੌਂਸਲਿੰਗ। ਕਿੰਨੇ ਜਾਣਿਆਂ ਨੂੰ ਉੱਥੇ ਰੱਖਣ ਦੀ ਸਮਰੱਥਾ ਸੀਗੀ? ਸਮਰੱਥਾ ਜੀ ਸਾਡੇ ਜਿੱਥੋਂ ਤੱਕ ਆਪਾਂ ਜਾਣਦੇ ਹਾਂ ਜੀ ਉਹਨਾਂ ਕੋਲ ਮਤਲਬ 20 ਬੰਦਿਆਂ ਦਾ ਹੀ ਲਾਇਸੈਂਸ ਸੀਗਾ, ਮਤਲਬ ਉੱਥੇ ਰੱਖੇ ਘੱਟੋ ਘੱਟ 90 ਕੁ ਜਾਣੇ ਸੀਗੇ ਉੱਥੇ ਜੀ। ਇਸੇ ਤਰ੍ਹਾਂ ਸਾਹਿਲ ਵਰਮਾ ਨਾਮ ਦੇ ਪੀੜਤ ਨੌਜਵਾਨ ਮੁਤਾਬਕ ਹਰ ਰੋਜ਼ ਸੈਂਟਰ ਵਿੱਚ ਦਾਖਲ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਸੀ ਅਤੇ ਉਹਨਾਂ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ। ਪ੍ਰਸ਼ਾਸਨ ਨੇ ਸਾਰਿਆਂ ਨੂੰ ਇੱਥੋਂ ਬਚਾ ਕੇ ਬਹੁਤ ਵੱਡਾ ਕੰਮ ਕੀਤਾ। ਐਵੇਂ ਕਹੀ ਆ ਜੀ ਵਿੱਚੋਂ ਸੀਗੇ ਉਹਨੇ ਬਾਹਲਾ ਕੱਬਾ ਸੁਭਾਅ ਸੀਗਾ ਜੀ, ਤੁਹਾਨੂੰ ਮਿਲਣ ਤੋਂ ਪਹਿਲਾਂ ਸਾਕੀ 'ਤੇ ਆਉਣਾ ਜੀ, ਇਹ ਕਰੋ ਜੀ ਉਹ ਕਰੋ, ਅਤੇ ਦੋ ਜਣੇ ਗੱਲਾਂ ਕਰਦੇ ਪਏ ਹਾਂ ਅਤੇ ਪ੍ਰਣਾਮ ਦੇ ਦੇਣਾ ਜੀ, ਕੰਧ ਨਾ ਭਾ ਦੇਣਾ ਇੱਦਾਂ ਉੱਦਾਂ, ਗੋਡੇ ਬੰਨੇ ਹੋਏ ਮਿਲਣਾ ਵਾ। ਪੈਸੇ ਵੀ ਲਿੱਤੇ ਤੁਹਾਨੂੰ? ਪੈਸੇ ਤਾਂ ਜੀ ਫੀਸ ਤਾਂ ਜਿਹੜੇ ਲੈਂਦੇ ਲੈਂਦੇ ਇੱਦਾਂ ਵਾ ਨਾ ਸਰ, ਸਾਡੇ ਘਰਦਿਆਂ ਨੂੰ ਇਹਨੂੰ ਪਤਾ ਸੈਂਟਰਾਂ 'ਚ ਹੁੰਦਾ ਕੀ ਆ ਜੀ, ਇਹ ਤਾਂ ਜਦੋਂ ਉਹਨਾਂ ਨੂੰ ਇੱਕ ਦਿਨ ਭੇਜਿਆ ਜਾਂਦਾ ਵਾ ਸੈਂਟਰ ਰਹਿਣ ਵਾਸਤੇ, ਉਹਨਾਂ ਨੂੰ ਪਤਾ ਲੱਗੇ ਜੀ। ਪੰਜਾਬ ਵਿੱਚ ਨਸ਼ਾ ਸਭ ਤੋਂ ਵੱਡੀ ਸਮੱਸਿਆ ਬਣ ਚੁੱਕਿਆ, ਨਾਲ ਹੀ ਜਗ੍ਹਾ ਜਗ੍ਹਾ ਤੇ ਖੁੱਲੇ ਨਸ਼ਾ ਛੁਡਾਓ ਕੇਂਦਰ ਨਾ ਸਿਰਫ ਦੁਖੀ ਮਾਪਿਆਂ ਨਾਲ ਠੱਗੀ ਮਾਰਦੇ ਨੇ ਬਲਕਿ ਪੀੜਿਤ ਨੌਜਵਾਨਾਂ ਨਾਲ ਵੀ ਅਜਿਹਾ ਵਰਤਾਵ ਕਰਦੇ ਨੇ ਕਿ ਨੌਜਵਾਨ ਨਸ਼ਾ ਛੱਡਣ ਦੀ ਜਗ੍ਹਾ ਕਰਨ ਜ਼ਰੂਰ ਲੱਗ ਜਾਣ। ਮੋਗਾ ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, ਡੇਲੀ ਪੋਸਟ, ਪੰਜਾਬੀ। ਕੈਨੇਡਾ SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ IELTS ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੰਬਰ SDS ਸਕੀਮ ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 9553 9563।